ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਤੁਸੀਂ ਆਪਣੀ ਸਿਹਤ ਦਾ ਵਧੀਆ ਧਿਆਨ ਰੱਖ ਰਹੇ ਹੋਵੋਗੇ ਤੇ ਪੜ੍ਹਾਈ ਵੀ ਵਧੀਆ ਚੱਲ ਰਹੀ ਹੋਏਗੀ। ਆਪਾਂ ਕਰਨ ਜਾ ਰਹੇ ਹਾਂ 5ਵੀਂ ਜਮਾਤ ਦੀ ਕਿਤਾਬ ਸਵਾਗਤ ਜ਼ਿੰਦਗੀ ਦਾ 8ਵਾਂ ਪਾਠ, ਆਤਮ ਸੁਰੱਖਿਆ, ਆਪਣੀ ਸੁਰੱਖਿਆ। ਇਹ ਬਹੁਤ ਜ਼ਰੂਰੀ ਹੁੰਦੀ ਹੈ ਬੱਚਿਓ। ਆਓ ਦੇਖਦੇ ਹਾਂ ਇਸ ਪਾਠ ਵਿੱਚ ਕੀ ਕੁਝ ਹੈਗਾ ਹੈ। ਊੜਾ ਕਰਾਟਿਆਂ ਦੀ ਖੇਡ ਰਾਹੀਂ ਆਪਾਂ ਆਪਣੀ ਸੁਰੱਖਿਆ ਕਰ ਸਕਦੇ ਹਾਂ ਕਰਾਟੇ ਸਿੱਖ ਕੇ। ਇੱਥੇ ਦੱਸਿਆ ਗਿਆ ਆਤਮ ਸੁਰੱਖਿਆ ਦਾ ਮਤਲਬ ਹੈ ਆਪਣੇ ਆਪ ਦਾ ਬਚਾਓ। ਜੇ ਕੋਈ ਤੁਹਾਡੇ ਤੇ ਹਮਲਾ ਕਰਦਾ ਹੈ, ਉਸ ਹਮਲੇ ਤੋਂ ਆਪਣਾ ਬਚਾਓ ਕਿਵੇਂ ਕਰਨਾ ਹੈ। ਤੇ ਮੰਨ ਲਓ ਤੁਸੀਂ ਇਕੱਲੇ ਹੋ ਤੇ ਤੁਹਾਡੇ ਤੇ ਜੇ ਕੋਈ ਹਮਲਾ ਕਰਦਾ ਹੈ ਤਾਂ ਤੁਸੀਂ ਆਪਣਾ ਬਚਾਅ ਕਿਵੇਂ ਕਰੋਗੇ? ਉਸ ਦੇ ਲਈ ਜੋ ਵੀ ਨਿਯੁਕਤ ਚੀਜ਼ਾਂ ਤੁਸੀਂ ਕਰੋਗੇ ਉਹਨੂੰ ਆਤਮ ਸੁਰੱਖਿਆ ਦੇ ਵਿੱਚ ਗਿਣਿਆ ਜਾਏਗਾ। ਬੱਚਿਓ, ਪਿਛਲੇ ਦਿਨੀ ਸਕੂਲ ਵਿੱਚ ਕਰਾਟਿਆਂ ਦੀ ਟ੍ਰੇਨਿੰਗ ਦਿੱਤੀ ਗਈ ਸੀ ਨਾ ਕੁੜੀਆਂ ਨੂੰ, ਉਹ ਇਸ ਕਰਕੇ ਦਿੱਤੀ ਗਈ ਸੀ ਕਿ ਕੁੜੀਆਂ ਕਰਾਟੇ ਸਿੱਖ ਕੇ ਆਪਣੀ ਰੱਖਿਆ ਆਪ ਕਰ ਸਕਣ, ਕਿਸੇ ਤੇ ਵੀ ਨਿਰਭਰ ਨਾ ਰਹਿਣ। ਤੇ ਇੱਥੇ ਦੱਸਿਆ ਗਿਆ ਵੀ ਆਪਣੇ ਸਕੂਲੀ ਪਿਛਲੇ ਕੁਝ ਦਿਨਾਂ ਵਿੱਚ ਕਰਾਟਿਆਂ ਦੀ ਸਿੱਖਿਆ ਦਿੱਤੀ ਗਈ ਸੀ ਕੁੜੀਆਂ ਨੂੰ। ਖਾਸ ਕਰ ਉਹ ਕਰਾਟੇ ਇਸੇ ਲਈ ਸਿਖਾਏ ਗਏ ਸਨ ਤਾਂ ਜੋ ਕੁੜੀਆਂ ਕਿਸੇ ਹੋਰ ਤੇ ਨਿਰਭਰ ਨਾ ਰਹਿਣ, ਉਹ ਆਪਣੀ ਸੁਰੱਖਿਆ ਸਮੇਂ ਦੇ ਅਨੁਸਾਰ ਆਪਣੇ ਆਪ ਕਰ ਸਕਣ। ਠੀਕ ਹੈ ਬੱਚਿਓ, ਇੱਥੇ ਹੈਗੇ ਨੇ ਮੌਖਿਕ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ ਆਤਮ ਸੁਰੱਖਿਆ ਕੀ ਹੁੰਦੀ ਹੈ? ਆਤਮ ਸੁਰੱਖਿਆ ਤੋਂ ਭਾਵ ਹੈ ਆਪਣੇ ਆਪ ਦਾ ਬਚਾਅ ਕਰਨਾ। ਦੂਜਾ ਸਵਾਲ ਹੈ ਕਿ ਤੁਸੀਂ ਕਰਾਟਿਆਂ ਦੀ ਖੇਡ ਦੇਖੀ ਹੈ? ਜੀ ਹਾਂ, ਅਸੀਂ ਕਰਾਟਿਆਂ ਦੀ ਖੇਡ ਦੇਖੀ ਹੈ। ਤੀਜਾ ਸਵਾਲ ਹੈ ਕਰਾਟਿਆਂ ਦੀ ਲੋੜ ਕਿਉਂ ਪੈਂਦੀ ਹੈ? ਕਰਾਟਿਆਂ ਦੀ ਲੋੜ ਇਸ ਲਈ ਪੈਂਦੀ ਹੈ ਤਾਂ ਕਿ ਅਸੀਂ ਆਪਣੀ ਰੱਖਿਆ ਆਪ ਕਰ ਸਕੀਏ, ਜਾਂ ਫਿਰ ਆਪਣੀ ਸੁਰੱਖਿਆ ਲਈ ਕਰਾਟਿਆਂ ਦੀ ਲੋੜ ਪੈਂਦੀ ਹੈ। ਜਾਂ ਫਿਰ ਤੁਸੀਂ ਲਿਖ ਸਕਦੇ ਹੋ ਅੱਗੇ ਹੈ ਅਧਿਆਪਕ ਕੁਝ ਕੁੜੀਆਂ ਦੇ ਐਕਸ਼ਨ ਰਾਹੀਂ ਦੂਜੇ ਬੱਚਿਆਂ ਨੂੰ ਸਵੈ ਸੁਰੱਖਿਆ ਲਈ ਪ੍ਰੇਰਿਤ ਕਰੇਗਾ। ਤੇ ਅਧਿਆਪਕ ਤੁਹਾਨੂੰ ਦੱਸਣਗੇ ਕੁਝ ਕੁੜੀਆਂ ਤੋਂ ਕਰਵਾ ਕੇ ਕਰਾਟੇ ਵੀ ਕਿਵੇਂ ਕਰਾਟੇ ਕੀਤੇ ਜਾਂਦੇ ਨੇ ਆਪਣੀ ਸੁਰੱਖਿਆ ਲਈ। ਅੱਗੇ ਹੈ ਬੱਚਿਓ, ਆਪਣੀ ਸੁਰੱਖਿਆ ਲਈ ਆਪਾਂ ਸਿੱਖ ਸਕਦੇ ਹਾਂ ਤਲਵਾਰਬਾਜ਼ੀ ਦੀ ਖੇਡ। ਇੱਥੇ ਲਿਖਿਆ ਤਲਵਾਰਬਾਜ਼ੀ ਦੀ ਖੇਡ ਰਾਹੀਂ। ਤਲਵਾਰਬਾਜ਼ੀ ਸੰਸਾਰ ਦੀ ਬਹੁਤ ਪੁਰਾਣੀ ਖੇਡ ਹੈ। ਪੁਰਾਣੇ ਸਮਿਆਂ ਵਿੱਚ ਬਹੁਤੀਆਂ ਲੜਾਈਆਂ ਤਲਵਾਰਬਾਜ਼ੀ ਦੇ ਸਿਰ ਤੇ ਹੀ ਜਿੱਤੀਆਂ ਜਾਂਦੀਆਂ ਸਨ। ਇਸ ਖੇਡ ਵਿੱਚ ਮੁਹਾਰਤ ਹਾਸਿਲ ਕਰਨ ਲਈ ਬਹੁਤ ਮਿਹਨਤ ਦੀ ਲੋੜ ਪੈਂਦੀ ਹੈ ਤੇ ਇਹ ਖੇਡ ਸਿੱਖਣ ਲਈ ਬਹੁਤ ਮਿਹਨਤ ਦੀ ਲੋੜ ਵੀ ਪੈਂਦੀ ਹੈ।
तलवारबाजी दे मैदान नू पिस्टे कहा जाता है। जिथे खेडिया जाता है तलवारबाजी उन्हें पिस्टे कहते हैं। यह खेड बंद मैदान विच जा खुले मैदान विच भी खेडी जा सकती है। ये बंद मैदान विच भी हो सकती है ते खुले विच भी। दोवे तलवारबाज एक दूजे ते वार करते हैं ते अपनी सुरक्षा लई ताल दी वरतों भी करते हैं। एक दूजे ते वार भी करते ने, हमला भी करते ने खेडन वाले ते अपनी सुरक्षा लई ताल दी वरतों भी करते ने। टीवी ते लड़ीवार नाटक रामायण ते महाभारत विच तुसी तलवारबाजी दे जौहर देखे होंगे। टीवी नाटकां विच भी इनू इस्तेमाल किया जाता है जिवें रामायण हो गया महाभारत हो गया। ठीक है बच्चों, अगे है मौखिक प्रश्न। पहला प्रश्न है तलवारबाजी दे मैदान नू की कहंदे हन? तलवारबाजी दे मैदान नू पिस्टे कहंदे हन। दूजा सवाल है तुसी तलवारबाजी किथे देखी है? असी तलवारबाजी टीवी दे लड़ीवार नाटकां विच देखी है जिवें रामायण अते महाभारत। तीजा सवाल है तलवार दे वार नू रोकण लई किस चीज दी वरतों कीती जांदी है? तलवार दे वार नू रोकण लई ताल दी वरतों कीती जांदी है। ईड़ी गतके दी खेड राही आपां अपना बचाव गतके दी खेड राही भी कर सकते हैं। आ देखो, अध्यापक पोस्टर राही बच्चियां नू गतके दी खेड अते तलवारबाजी दौरान किवें अपनी सुरक्षा कीती जा सकती है उस बारे बच्चियां नू सरल ढंग नाल दसेगा। बच्चो आपां अपनी सुरक्षा कराटे, फेंसिंग या तलवारबाजी कहंदे आ उहनू, या गतके दी खेड राही भी कर सकते हैं। अध्यापक दसेगा कि खेड लई जिथे खेड दी भावना उथे आत्म विश्वास होना भी बहुत जरूरी है अते प्राप्तियां आत्म विश्वास तो बिना नहीं हुंदियां। हुण जिथे जा तुसी मैदान विच हुंदे हो जिन्ना थोनू खेडन दा चौ हुंदा है उन्ना ही जरूरी अपने उत्ते विश्वास होना भी हुंदा है। उस तो बिना कोई भी काम फतेह नहीं हुंदा। गतका एक जंगी कला है जिस विच जंगबंदी दे दुश्मना नाल टाकरा करन दी पूरी कला हुंदी है। ए आपा जंग दे विच इस्तेमाल करीदा है। इस दे विच दुश्मना दा टाकरा वधिया तरीके नाल हुंदा है। इस दी सिखलाई कोई भी मर्द औरत ले सकदा है, इनू कोई भी सिख सकदा है। मर्द होए, औरत होए, मुंडा होए, कुड़ी होए, कोई भी सीख सकता है। निहंग सिंह इस कला दे माहिर हुंदे ने। सब तो माहिर इस कला विच निहंग सिंह हुंदे ने। अनगिनत कलावां जो एक कला है शस्त्र कला। बहुत सारी कलावां विच जो सब तो एक वधिया कला है ये शस्त्र कला। इन्हां शैलियां विच जो ही एक शैली है गतका जो वधेरे करके पंजाब अते उत्तर भारत दे कई इलाकियां विच खेडी जांदी है। ते गतके दी जिहड़ी कला है
ਇਹ ਹੁਨਰ ਜ਼ਿਆਦਾਤਰ ਉੱਤਰ ਭਾਰਤ ਤੇ ਖਾਸ ਕਰ ਪੰਜਾਬ ਵਿੱਚ ਦੇਖਣ ਨੂੰ ਤੁਹਾਨੂੰ ਮਿਲੇਗਾ। ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮੁਹੱਲੇ ਤੇ ਇਸ ਦੀਆਂ ਝਲਕੀਆਂ ਦੇਖੀਆਂ ਜਾ ਸਕਦੀਆਂ ਹਨ। ਤੁਸੀਂ ਜੇ ਹੋਲੇ ਮੁਹੱਲੇ ਤੇ ਗਏ ਹੋ ਅਨੰਦਪੁਰ ਸਾਹਿਬ ਤਾਂ ਤੁਸੀਂ ਇਹ ਜ਼ਰੂਰ ਦੇਖਿਆ ਹੀ ਹੋਏਗਾ। ਜਿਵੇਂ ਜਾਪਾਨ ਦੀ ਖੇਡ ਕਰਾਟੇ ਸਵੈ ਸੁਰੱਖਿਆ ਵਾਲੀ ਖੇਡ ਹੈ, ਉਵੇਂ ਹੀ ਗੱਤਕਾ ਵੀ ਬਚਾਵ ਵਾਲੀ ਖੇਡ ਹੈ। ਜਿਵੇਂ ਜਾਪਾਨ ਵਿੱਚ ਕਰਾਟੇ ਖੇਡੇ ਜਾਂਦੇ ਨੇ ਆਪਣੀ ਸੁਰੱਖਿਆ ਲਈ, ਉਵੇਂ ਹੀ ਇੱਥੇ ਭਾਰਤ ਵਿੱਚ ਖਾਸ ਤੌਰ ਤੇ ਉੱਤਰੀ ਭਾਰਤ ਜਾਂ ਪੰਜਾਬ ਵਿੱਚ ਗੱਤਕਾ ਇਸਤੇਮਾਲ ਕੀਤਾ ਜਾਂਦਾ ਹੈ ਆਪਣੇ ਬਚਾਵ ਲਈ। ਗੱਤਕੇ ਵਿੱਚ 3.5 ਹੱਥ ਲੰਬਾ ਡੰਡਾ ਤੇ ਛੋਟੀ ਢਾਲ ਵਰਤੋਂ ਵਿੱਚ ਲਿਆਂਦੀ ਜਾਂਦੀ ਹੈ। ਇਹਦੇ ਵਿੱਚ ਆ ਦੇਖੋ 3.5 ਹੱਥ ਲੰਬਾ ਡੰਡਾ ਤੇ ਇੱਕ ਢਾਲ ਵੀ ਹੁੰਦੀ ਹੈ ਆਪਣਾ ਬਚਾਵ ਕਰਨ ਲਈ, ਜੋ ਕਿ ਵਰਤੋਂ ਵਿੱਚ ਲਿਆਈ ਜਾਂਦੀ ਹੈ। ਠੀਕ ਹੈ ਬੱਚਿਓ, ਤੁਸੀਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜ਼ਰੂਰ ਦੇਖਿਆ ਹੋਣਾ। ਅੱਗੇ ਹੈਗੇ ਨੇ ਮੌਖਿਕ ਪ੍ਰਸ਼ਨ। ਪਹਿਲਾ, ਤੁਸੀਂ ਗੱਤਕੇ ਦੀ ਖੇਡ ਕਿੱਥੇ ਦੇਖੀ ਹੈ? ਅਸੀਂ ਗੱਤਕੇ ਦੀ ਖੇਡ ਦੀਆਂ ਝਾਕੀਆਂ ਅਨੰਦਪੁਰ ਸਾਹਿਬ ਵਿਖੇ ਹੋਲਾ ਮੱਲਾ ਅਤੇ ਗੁਰਪੁਰਬਾਂ ਵਿੱਚ ਦੇਖੀ ਹੈ। ਦੂਜਾ ਸਵਾਲ ਹੈ, ਗੱਤਕੇ ਦੀ ਖੇਡ ਕੌਣ ਕੌਣ ਖੇਡ ਸਕਦਾ ਹੈ? ਗੱਤਕੇ ਦੀ ਖੇਡ ਮਰਦ ਅਤੇ ਔਰਤਾਂ ਦੋਵੇਂ ਖੇਡ ਸਕਦੇ ਹਨ। ਅੱਗੇ ਆਪਾਂ ਪੜਾਂਗੇ ਬੁਰੀ ਛੂਤ ਕਿਹੜੀ ਹੁੰਦੀ ਹੈ ਤੇ ਚੰਗੀ, ਇਹਦੇ ਬਾਰੇ ਵੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਆ ਵੇਖੋ ਬੱਚਿਓ, ਇੱਥੇ ਦੱਸਿਆ ਗਿਆ ਬੁਰੀ ਛੂਤ ਲਾਲ ਰੰਗ ਵਿੱਚ, ਚੰਗੀ ਛੂਤ ਤੇ ਇਸ ਰੰਗ ਵਿੱਚ ਦੱਸੀ ਗਈ ਹੈ ਪਸੰਦ ਨਹੀਂ। ਤੇ ਜਦ ਕੋਈ ਤੁਹਾਨੂੰ ਇੱਥੇ ਛੂਏ ਤਾਂ ਉਹ ਬੁਰੀ ਛੂਤ ਹੁੰਦੀ ਹੈ। ਤੁਸੀਂ ਆਪਣੇ ਮਾਪਿਆਂ ਨੂੰ, ਘਰਦਿਆਂ ਨੂੰ ਜਾਂ ਟੀਚਰ ਨੂੰ ਦੱਸਣਾ ਜ਼ਰੂਰੀ ਹੈ ਜੇ ਤੁਹਾਨੂੰ ਕੋਈ ਬੁੱਲਾਂ ਤੇ ਛੂਏ, ਛਾਤੀ ਤੇ ਛੂਏ, ਕਮਰ ਤੇ ਫੜੇ ਜਾਂ ਫਿਰ ਲੱਤਾਂ ਦੇ ਵਿਚਕਾਰ ਕੋਈ ਵੀ ਤੁਹਾਨੂੰ ਛੂਏ, ਉਹ ਗਲਤ ਛੂ ਹੁੰਦੀ ਹੈ। ਤੇ ਜੇ ਚੰਗੀ ਛੂ ਦੀ ਗੱਲ ਕੀਤੀ ਜਾਏ, ਕੋਈ ਹੱਥ ਮਿਲਾਏ ਠੀਕ ਹੈ, ਤੁਹਾਡੀ ਮਰਜ਼ੀ ਨਾਲ। ਪਸੰਦ ਨਹੀਂ, ਜਿੱਥੇ ਤੁਹਾਨੂੰ ਨਹੀਂ ਪਸੰਦ, ਸਿਰ, ਪੱਟ ਤੇ ਕੋਈ ਤੁਹਾਨੂੰ ਫੜੇ ਜਾਂ ਫਿਰ ਲੱਤਾਂ ਤੇ ਕੋਈ ਫੜੇ, ਪੇਟ ਤੋਂ ਫੜੇ, ਮੋਢੇ ਅਤੇ ਗਰਦਨ ਤੇ ਫੜੇ ਜਾਂ ਫਿਰ ਚਿਹਰਾ ਫੜੇ, ਇਹ ਜੇ ਤੁਹਾਨੂੰ ਪਸੰਦ ਨਹੀਂ ਹੈ। ਤੇ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਵੀ ਜੇ ਕੋਈ ਤੁਹਾਨੂੰ ਬੁਰੀ ਛੂ ਕਰ ਰਿਹਾ, ਤੁਸੀਂ ਆਪਣੇ ਅਧਿਆਪਕ ਤੇ ਘਰਦਿਆਂ ਨੂੰ ਜ਼ਰੂਰ ਦੱਸੋ। ਹੁਣ ਆਪਾਂ ਚੱਲਦੇ ਹਾਂ ਅੱਗੇ। ਸੱਸਾ, ਇੱਥੇ ਗੱਲ ਕੀਤੀ ਗਈ ਹੈ ਚੰਗਾ ਛੂਣਾ ਤੇ ਮਾੜਾ ਛੂਣਾ। ਗੁੱਡ ਟੱਚ ਕਹਿੰਦੇ ਆ ਤੇ ਉਹਨੂੰ ਬੈਡ ਟੱਚ ਕਹਿੰਦੇ ਆ। ਅਧਿਆਪਕ, ਸਰੀਰਕ ਅੰਗਾਂ ਦੇ ਪੋਸਟਰ ਰਾਹੀਂ ਬੱਚਿਆਂ ਨੂੰ ਚੰਗੀ ਮਾੜੀ ਛੂ ਬਾਰੇ ਜਾਣਕਾਰੀ ਦੇਵੇਗਾ ਤੇ ਤੁਹਾਡੇ ਅਧਿਆਪਕ ਤੁਹਾਨੂੰ ਪੋਸਟਰ ਰਾਹੀਂ, ਜਿਹਦੀ ਆਪਾਂ ਹੁਣੇ ਗੱਲ ਕਰਕੇ ਹਟੇ ਆ, ਉਹਦੇ ਰਾਹੀਂ ਤੁਹਾਨੂੰ ਗਿਆਨ ਦੇਣਗੇ ਵੀ ਕਿਹੜੀ ਛੂ ਟੱਚ ਠੀਕ ਹੁੰਦਾ ਤੇ ਕਿਹੜਾ ਮਾੜਾ ਹੁੰਦਾ, ਜਿਹਦੇ ਬਾਰੇ ਤੁਹਾਨੂੰ ਘਰਦਿਆਂ ਨੂੰ ਦੱਸਣਾ ਬਹੁਤ ਜ਼ਰੂਰੀ ਹੁੰਦਾ। ਇੱਥੇ ਹੈਗੇ ਨੇ ਬੱਚਿਓ ਮੌਖਿਕ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਜਦੋਂ ਤੁਹਾਨੂੰ ਕੋਈ ਛੂੰਦਾ ਹੈ ਤਾਂ ਕਿਵੇਂ ਮਹਿਸੂਸ ਹੁੰਦਾ ਹੈ? ਜਦੋਂ ਸਾਨੂੰ ਕੋਈ ਅਣਜਾਣ ਵਿਅਕਤੀ ਛੂੰਦਾ ਹੈ ਤਾਂ ਸਾਨੂੰ ਬਹੁਤ ਬੁਰਾ ਲੱਗਦਾ ਹੈ।
ਦੂਜਾ ਸਵਾਲ, ਜਦੋਂ ਤੁਹਾਨੂੰ ਕੋਈ ਛੂਏ ਤਾਂ ਤੁਸੀਂ ਕੀ ਕਰੋਗੇ? ਸਾਨੂੰ ਡਰਨਾ ਨਹੀਂ ਚਾਹੀਦਾ, ਆਪਣੇ ਮਾਂ-ਬਾਪ ਨੂੰ ਦੱਸਣਾ ਚਾਹੀਦਾ ਹੈ ਜਾਂ ਫਿਰ ਰੌਲਾ ਪਾ ਦੇਣਾ ਚਾਹੀਦਾ ਹੈ। ਤੀਜਾ ਸਵਾਲ, ਤੁਸੀਂ ਬਾਜ਼ਾਰ ਮੇਲਿਆਂ ਵਿੱਚ ਕਿਵੇਂ ਵਿਚਰਦੇ ਹੋ? ਅਸੀਂ ਬਾਜ਼ਾਰ ਮੇਲਿਆਂ ਵਿੱਚ ਜਾਂਦੇ ਹਾਂ ਤਾਂ ਉੱਥੇ ਬਹੁਤ ਭੀੜ ਹੁੰਦੀ ਹੈ। ਕਈ ਵਾਰ ਅਜਿਹੀ ਭੀੜ ਵਿੱਚ ਕੁਝ ਸ਼ਰਾਰਤੀ ਲੋਕ ਔਰਤਾਂ ਨੂੰ ਤੰਗ ਕਰਦੇ ਹਨ। ਉਸ ਸਮੇਂ ਉਹਨਾਂ ਨੂੰ ਡਰਨਾ ਨਹੀਂ ਚਾਹੀਦਾ, ਸਗੋਂ ਰੌਲਾ ਪਾ ਦੇਣਾ ਚਾਹੀਦਾ ਹੈ। ਅੱਗੇ ਦੱਸਿਆ ਗਿਆ, ਅਧਿਆਪਕਾ ਬੱਚਿਆਂ ਨਾਲ ਸੁਖਾਵੇ ਮਾਹੌਲ 'ਚ ਗੱਲਬਾਤ ਕਰੇਗੀ ਅਤੇ ਕਿਸੇ ਦੀ ਮਾੜੀ ਛੋਹ ਤੋਂ ਕਿਵੇਂ ਬਚਣਾ ਹੈ ਸਮਝਾਵੇਗੀ। ਹੁਣ ਤੁਹਾਡੀ ਅਧਿਆਪਕਾ ਵੀ ਤੁਹਾਨੂੰ ਦੱਸਣਗੇ ਵੀ ਕਿੰਨਾ ਜ਼ਰੂਰੀ ਹੈ ਆਪਣੇ ਆਪ ਨੂੰ ਇਹਨਾਂ ਸ਼ਰਾਰਤੀ ਲੋਕਾਂ ਤੋਂ ਬਚਾਉਣਾ। ਠੀਕ ਹੈ ਬੱਚਿਓ, ਕੱਕਾ ਸ਼ਾਬਾਸ਼ ਮਿੰਨੀ। ਹੁਣ ਮਿੰਨੀ ਨੇ ਕੀ ਕੀਤਾ ਕਿ ਉਹਨੂੰ ਸ਼ਾਬਾਸ਼ੀ ਮਿਲੀ? ਆਓ ਪੜ੍ਹਦੇ ਹਾਂ। ਮਿੰਨੀ 5ਵੀਂ ਕਲਾਸ ਵਿੱਚ ਪੜ੍ਹਦੀ ਹੈ। ਉਹ ਕਲਾਸ ਦੀ ਮੋਨੀਟਰ ਹੈ। ਉਹ ਇੱਕ ਖੋ-ਖੋ ਦੀ ਵਧੀਆ ਖਿਡਾਰਨ ਹੈ। ਤੇ ਹੁਣ ਗੱਲ ਕੀਤੀ ਜਾ ਰਹੀ ਹੈ ਮਿੰਨੀ ਦੀ, ਜੋ ਕਿ 5ਵੀਂ ਕਲਾਸ ਵਿੱਚ ਪੜ੍ਹਦੀ ਹੈ। ਕਲਾਸ ਵਿੱਚ ਮੋਨੀਟਰ ਵੀ ਹੈਗੀ ਹੈ, ਖੂਬ ਹੁਸ਼ਿਆਰ ਹੈਗੀ ਹੈ ਤੇ ਖੋ-ਖੋ ਦੀ ਵੀ ਖਿਡਾਰੀ ਹੈਗੀ ਹੈ। ਸਕੂਲ ਵਿੱਚ ਬੱਚਿਆਂ ਨੂੰ ਖੋ-ਖੋ ਅਤੇ ਕਬੱਡੀ ਆਦਿ ਖੇਡਾਂ ਖਿਡਾਈਆਂ ਜਾਂਦੀਆਂ ਹਨ। ਇਸ ਵਿੱਚ ਕੁੜੀਆਂ ਮੁੰਡੇ ਰਲ ਕੇ ਖੇਡਦੇ ਹਨ। ਵਧੀਆ ਗੱਲ ਹੈ ਵੀ ਸਾਰੇ ਬੱਚਿਆਂ ਨੂੰ ਰਲ ਕੇ ਖੇਡਾਂ ਖਿਡਾਈਆਂ ਜਾਂਦੀਆਂ ਨੇ। ਐਤਵਾਰ ਦਾ ਦਿਨ ਸੀ, ਲੜੀਵਾਰ ਰਮਾਇਣ ਚੱਲ ਰਹੀ ਸੀ। ਮਿੰਨੀ ਟੀਵੀ ਮੂਰੇ ਚੁੱਪਚਾਪ ਬੈਠੀ ਸੀ। ਮੰਮੀ ਨੇ ਪੁੱਛਿਆ, ਮਿੰਨੀ ਕੁਝ ਦੁਖਦਾ ਤਾਂ ਨਹੀਂ? ਮਿੰਨੀ ਚੁੱਪਚਾਪ ਬੈਠੀ ਸੀ ਤੇ ਉਹਦੇ ਮਾਤਾ ਜੀ ਆਏ। ਉਹ ਟੀਵੀ ਮੂਰੇ ਹੀ ਬੈਠੀ ਸੀ ਤੇ ਉਹਦੇ ਮਾਤਾ ਜੀ ਨੇ ਪੁੱਛਿਆ, ਮਿੰਨੀ ਕੁਝ ਦੁਖਦਾ ਤਾਂ ਨਹੀਂ? ਨਹੀਂ ਮੰਮੀ, ਮਿੰਨੀ ਨੇ ਟੀਵੀ ਬੰਦ ਕਰਦਿਆਂ ਚੁੱਪ ਜਿਹੀ ਜੋ ਜਵਾਬ ਦਿੱਤਾ ਤੇ ਉਹ ਚੁੱਪਚਾਪ ਕਹਿੰਦੀ, ਨਹੀਂ ਮੰਮੀ ਕੁਝ ਨਹੀਂ, ਕੁਝ ਨਹੀਂ ਗਲਤ ਹੋਇਆ, ਕੁਝ ਨਹੀਂ ਹੈ। ਫੇਰ ਮੇਰੀ ਤਿਤਲੀ ਅੱਜ ਮੁਰਝਾਈ ਜਿਹੀ ਕਿਉਂ ਬੈਠੀ ਹੈ? ਮੰਮੀ ਨੇ ਮੋਢੇ ਤੇ ਹੱਥ ਰੱਖ ਦਿਆ ਕਿਹਾ। ਫੇਰ ਮੰਮੀ ਨੇ ਮੋਢੇ ਤੇ ਹੱਥ ਰੱਖ ਕੇ ਉਹਨੂੰ ਪੁੱਛਿਆ ਵੀ ਕੀ ਗੱਲ ਹੋ ਗਈ, ਤੂੰ ਤਾਂ ਖਿੜਦੀ ਹੈ, ਇੱਧਰ ਉੱਧਰ ਬੈਠਦੀ ਰਹਿੰਦੀ ਹੈ, ਤੇ ਅੱਜ ਮੁਰਝਾਈ ਹੋਈ ਕਿਉਂ ਲੱਗ ਰਹੀ ਹੈ, ਉਦਾਸ ਕਿਉਂ ਲੱਗ ਰਹੀ ਹੈ?
मम्मी यूं दसो, कुछ सोच दे आ, मिनी बोली। ते मिनी कुछ सोचन लगी, डरदे उन्हें पूछया, वी मम्मी इंज दसो। हाँ बोल मेरी लाडो, मम्मी ने प्यार नाल हाथ फाड़दे आ कहा। ते मम्मी ने उन्हें हौसला दिता, हाथ फाड़दे उन्हें पूछया, वी पूछ तो दस की गल हो गई। हुण तुसी मेरे मोढ़े ते हाथ रखिया तां कुछ नहीं होया। मिनी रुक रुक के बोल रही सी, जिवें कुछ याद कर रही होवे। ते मिनी पूरी गल रुक रुक के बोल रही सी, इंज जाप रहा सी जिवें उन्हों घटना याद करन दी कोशिश कर रही होए। ते उन्हें मम्मी नू दस्या भी हुणी तुसी मेरे मोढ़े ते हाथ रखिया, मैनू कुछ नहीं होया। मम्मी उसके मुंह वाल थोड़ा हैरानी नाल देख रही सी। मम्मी हैरानी नाल उहदे मुंह वाल देख रही सी भी की हो गया। कल खेडदिआं जद किसी मुंडे दा हाथ मेरे मोढ़े ते लग्या तां मैनूं चंगा नहीं लग्या, अते उस तों बाद मैं खेड नहीं सकी। मिनी मम्मी दे जवाब लई उस वाल झाकण लगी। ते फिर उहने दस्या वी कल जद असीं खेड रहे सी सारे, तां इक मुंडे ने मेरे मोढ़े ते हाथ रख्या जो मैनूं वधिया नहीं लग्या। ते उह अपनी माँ वाल देखण लगी, झाकण लगी वी उह जवाब देंगे। आही सी तेरी चुप दा कारण, मिनी नू बुकल च लैंदिया मां ने कहा। मेरी राणी धीए, जद मैं तेनू छूंदी हाँ, चाहे वह मोटा होवे मूंह जा हाथ होवे, तेनू इस लई कुछ नहीं हुंदा क्योंकि मैं तेरी माँ हाँ। इस छो नू तू निक्के हुंदिया तो जानती है, तेनू चंगा लगता है। ते माँ ने समझाया भी पुत मैं ता तेरी माँ हैगी हाँ, तेनू मेरी छू दा पता हैगा ते तेनू बुरा नहीं लगता क्योंकि तेनू आदत हो गई है इस चीज की। हाँ मम्मी, मिनी ने लाड नाल चिंबड़दिया कहा। ते वो मम्मी दे गल लागी ते उन्हें कहा भी ठीक है मम्मी, हाँ जी ठीक है। प्यारी मिनीए, जदों एना थावां ते कोई बेगाना छूंदा है ता तेनू बुरा लगदा ना। माँ ने मिनी वाल झाकदिया पूछया। ते मिनी नू गल अगे वधांदिया मम्मी ने बोलिया भी पुत जद तेनू एना थावां ते कोई और छूंदा है, कोई होर आके हाथ लांदा है ता बुरा लगदा ही है। बहुत, मिनी ने पूरा जिहा मुंह बना के कहा। मिनी कहती भैड़ा जिहा मुंह बना के, मम्मी बहुत बुरा लगता है। हाँ राजे, एदा मतलब ए है कि ओहो छो चंगी नहीं माड़ी हैगी है, मम्मी ने समझाउंदिया कहा। मिनी पुत इस गल का ध्यान रखो, जो छो तुहानू ठीक नहीं लगती, असहज करती है, ओहो माड़ी है। ते मम्मी ने समझाया भी पुत जेड़ी छू तो तुसी निश्चिंत नहीं हैगे हो, फिकरमंद नहीं हैगे हो, थानू भैड़ा लगता है, वो वधिया छू नहीं, वो माड़ी छू हैगी है। जे थानू कोई माड़े ढंग नाल छूवे तां अपने अध्यापक नू दसो, पापा जां मैनू दसो, पर चुप ना रहो। ते मम्मी ने समझाया भी जे कोई थानू इंज करके छूए जो थानू वधिया ना लगे, असहज लगे, तुसी चुप ना रहो, अध्यापक नू, माँ बाप नू, किसी वड्डे बंदे नू दसो। फिकर ना करो माते, तुहाडी मिनी एनी कमजोर नहीं कि गलत छूण वाले नू छड़ देवेगी। मैं खिडारी जो हाँ, मिनी ने टीवी ऑन करदिया हस के कहा। ते मिनी कहंदी माता जी तुसी घबराओ ना, मैं तकड़ियां खिडारी हैगी हाँ, जे कोई गलत छुएगा मैनू तां मैं उहनू सबक सिखाई दांगी, मैं रौला पा दांगी, मैं चुप नहीं रहांगी। फिर उन्हें टीवी ऑन कर दिता। शाबाश मिनीए, माँ ने पुकल विच लैंदिया कहा। ते माँ ने हल्लाशेरी दित्ती कि बहुत वधिया गल है मिनी, मैनू माण है तेरे ते, शाबाश, आ जा गले लगी। अगे हैगे ने बच्चों मौखिक प्रश्न। पहला, कि तुसी अपने वड्डियां कोलों कहानी सुनदे हो? हाँ जी, मैनू अपने वड्डियां कोलों कहानियां सुनना बहुत पसंद है।
ਦੂਜਾ ਸਵਾਲ, ਸਕੂਲ ਵਿੱਚ ਕਿਹੜੀ ਕਿਹੜੀ ਖੇਡ ਖੇਡਦੇ ਹੋ? ਅਸੀਂ ਸਕੂਲ ਵਿੱਚ ਖੋ ਖੋ, ਲੁਕਣ ਮਿਚੀ, ਪਿੱਠੂ, ਰੱਸੀ ਟੱਪਣਾ ਆਦਿ ਕਈ ਖੇਡਾਂ ਖੇਡਦੇ ਹਾਂ। ਤੀਜਾ ਸਵਾਲ, ਕੀ ਤੁਸੀਂ ਘਰ ਵਿੱਚ ਸਹਿਯੋਗ ਦਿੰਦੇ ਹੋ? ਹਾਂਜੀ, ਅਸੀਂ ਘਰ ਵਿੱਚ ਸਹਿਯੋਗ ਦਿੰਦੇ ਹਾਂ। ਚੌਥਾ ਸਵਾਲ ਹੈ, ਤੁਸੀਂ ਟੀਵੀ ਤੇ ਕਿਹੜਾ ਨਾਟਕ ਦੇਖਦੇ ਹੋ? ਅਸੀਂ ਟੀਵੀ ਤੇ ਰਾਮਾਇਣ ਅਤੇ ਮਹਾਭਾਰਤ ਦੇਖਦੇ ਹਾਂ। ਅੱਗੇ ਹੈ, ਅਧਿਆਪਕਾ ਬੱਚਿਆਂ ਨੂੰ ਕਹਾਣੀ ਨਾਲ ਪ੍ਰੇਰਿਤ ਕਰੇਗੀ। ਇਸ ਕਹਾਣੀ ਤੋਂ ਤੁਸੀਂ ਜੋ ਵੀ ਸਿੱਖਿਆ ਉਸ ਤੇ ਜ਼ਰੂਰ ਅਮਲ ਕਰਿਓ, ਵੀ ਕਿਸੇ ਤੋਂ ਵੀ ਘਬਰਾਉਣਾ ਨਹੀਂ ਹੈ, ਡਟ ਕੇ ਮੁਕਾਬਲਾ ਕਰਨਾ ਹੈ ਤੇ ਆਪਣੇ ਵੱਡਿਆਂ ਨੂੰ ਦੱਸਣਾ ਹੀ ਦੱਸਣਾ ਹੈ। ਅੱਗੇ ਹੈਗੇ ਬੱਚਿਓ ਕੱਕਾ, ਮਹਾਮਾਰੀ ਤੋਂ ਸੁਰੱਖਿਆ। ਜੋ ਬਿਮਾਰੀ ਇੱਕੋ ਹੀ ਸਮੇਂ ਤੇ ਸੰਸਾਰ ਦੇ ਵੱਖ ਵੱਖ ਦੇਸ਼ ਦੇ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ ਉਸਨੂੰ ਮਹਾਮਾਰੀ ਕਿਹਾ ਜਾਂਦਾ ਹੈ। ਇੱਕੋ ਸਮੇਂ ਬਹੁਤ ਸਾਰੇ ਲੋਕ ਉਹਦੇ ਨਾਲ ਪ੍ਰਭਾਵਿਤ ਹੋ ਜਾਣ, ਉਹ ਮਹਾਮਾਰੀ ਹੁੰਦੀ ਹੈ, ਜਿਵੇਂ ਪਲੇਗ, ਚੇਚਕ, ਹੈਜਾ ਅਤੇ ਕੋਰੋਨਾ ਆਦਿ। ਅੱਜ ਕੱਲ੍ਹ ਕੋਰੋਨਾ ਵੀ ਤੁਸੀਂ ਸੁਣਿਆ ਹੋਣਾ, ਅੱਜ ਕੱਲ੍ਹ ਕੋਰੋਨਾ ਦੀ ਬਿਮਾਰੀ ਨੇ ਮਹਾਮਾਰੀ ਦਾ ਰੂਪ ਧਾਰ ਲਿਆ ਹੈ। ਬਹੁਤ ਜ਼ਿਆਦਾ ਲੋਕ ਇਹਦੇ ਨਾਲ ਪ੍ਰਭਾਵਿਤ ਹੋ ਰਹੇ ਨੇ ਸੰਸਾਰ ਦੇ। ਅਧਿਆਪਕ ਬੱਚਿਆਂ ਨੂੰ ਕੋਰੋਨਾ ਵਾਇਰਸ ਦੀ ਜਾਣਕਾਰੀ, ਇਹਦੇ ਲੱਛਣ ਅਤੇ ਉਪਾਏ ਵਿਸਥਾਰ ਨਾਲ ਦੱਸੇਗਾ। ਤੁਹਾਡੇ ਅਧਿਆਪਕ ਤੁਹਾਨੂੰ ਇਹ ਜਾਣਕਾਰੀ ਦੇਣਗੇ ਵੀ ਕੋਰੋਨਾ ਦੇ ਸਮੇਂ ਵਿੱਚ ਕਿਹੜੀਆਂ ਗੱਲਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ। ਆਓ ਪੜ੍ਹਦੇ ਹਾਂ ਬੱਚਿਓ। ਇਸ ਬਿਮਾਰੀ ਨੂੰ ਅਧਿਆਪਕ ਇੱਕ ਕਿਰਿਆ ਰਾਹੀਂ ਵੀ ਸਮਝਾਵੇਗਾ, ਜਿਵੇਂ ਬੱਚਿਆਂ ਦਾ ਇੱਕ ਗੋਲ ਚੱਕਰ ਬਣਾਇਆ ਜਾਵੇ। ਬੱਚੇ ਗੋਲ ਚੱਕਰ ਵਿੱਚ ਇੱਕ ਦੂਜੇ ਦੇ ਪਿੱਛੇ ਖੜੇ ਹੋ ਜਾਣਗੇ, ਗੋਲ ਚੱਕਰ ਬੱਚਿਆਂ ਨਾਲ ਭਰ ਜਾਵੇਗਾ। ਹੁਣ ਕਿਰਿਆ ਰਾਹੀਂ ਕਿਵੇਂ ਸਮਝਾਇਆ ਜਾਏਗਾ? ਦੇਖੋ, ਇੱਕ ਗੋਲ ਚੱਕਰ ਬਣਾਇਆ ਜਾਏਗਾ, ਬੱਚੇ ਇੱਕ ਇੱਕ ਕਰਕੇ ਇੱਕ ਦੂਜੇ ਦੇ ਪਿੱਛੇ ਖੜੇ ਹੋ ਜਾਣਗੇ ਗੋਲ ਚੱਕਰ ਦੇ ਵਿੱਚ, ਤੇ ਗੋਲ ਚੱਕਰ ਭਰ ਜਾਏਗਾ। ਅਧਿਆਪਕ ਇੱਕ ਬੱਚੇ ਨੂੰ ਹਲਕਾ ਧੱਕਾ ਦੇਣ ਨੂੰ ਕਹੇਗਾ, ਤੇ ਅਧਿਆਪਕ ਇਸ ਬੱਚੇ ਨੂੰ ਮੰਨ ਲਓ ਹਲਕਾ ਜਿਹਾ ਅੱਗੇ ਧੱਕਾ ਦੇਣ ਨੂੰ ਕਹੇਗਾ। ਬੱਚਾ ਧੱਕਾ ਦੇਵੇਗਾ ਤਾਂ ਉਸਦੇ ਮੁੱਢਲਾ ਬੱਚਾ ਡਿੱਗ ਜਾਵੇਗਾ। ਜਦ ਇਹ ਬੱਚਾ ਅੱਗੇ ਵਾਲੇ ਨੂੰ ਧੱਕਾ ਦੇਵੇਗਾ ਤਾਂ ਇਹ ਡਿੱਗ ਜਾਏਗਾ। ਇਸ ਤਰ੍ਹਾਂ ਸਾਰੇ ਬੱਚੇ ਇੱਕ ਦੂਜੇ ਤੇ ਡਿੱਗਦੇ ਜਾਣਗੇ। ਫਿਰ ਇਹ ਅੱਗੇ ਨੂੰ ਮਾਰੇਗਾ ਧੱਕਾ ਗਲਤੀ ਨਾਲ, ਇਹ ਫਿਰ ਇਹਨੂੰ, ਫਿਰ ਇਹਨੂੰ। ਅਧਿਆਪਕ ਦੱਸੇਗਾ ਕਿ ਕੋਰੋਨਾ ਲਾਗ ਦੀ ਬਿਮਾਰੀ ਹੈ ਅਤੇ ਇੱਕ ਦੂਜੇ ਤੋਂ ਫੈਲਦੀ ਹੈ, ਜਿਹਦਾ ਮਤਲਬ ਹੈ ਹੱਥ ਲਾਉਣ ਤੇ ਫੈਲ ਜਾਂਦੀ ਹੈ ਇੱਕ ਦੂਜੇ ਤੇ। ਅਧਿਆਪਕ ਇਸ ਤੋਂ ਬਚਾਅ ਬਾਰੇ ਦੱਸਣਗੇ। ਹੁਣ ਇਸ ਤੋਂ ਬਚਾਅ ਕੀ ਹੈ, ਇਸ ਕਿਰਿਆ ਰਾਹੀਂ ਸਮਝਦੇ ਹਾਂ। ਅਧਿਆਪਕ ਫਿਰ ਬੱਚਿਆਂ ਨੂੰ ਉਸੇ ਤਰ੍ਹਾਂ ਦੇ ਗੋਲ ਚੱਕਰ ਵਿੱਚ ਖੜਨ ਲਈ ਕਹੇਗਾ। ਹੁਣ ਇਹਦਾ ਬਚਾਅ ਕੀ ਹੈ, ਇਹ ਦਵਾਈ ਨਹੀਂ ਹੈ, ਫਿਰ ਕਿਵੇਂ ਬਚ ਸਕਦੇ ਹਾਂ? ਬੱਚਿਆਂ ਨੂੰ ਦੁਬਾਰਾ ਇੰਝ ਹੀ ਗੋਲ ਚੱਕਰ ਵਿੱਚ ਖੜਾਇਆ ਜਾਏਗਾ, ਉਸੇ ਤਰ੍ਹਾਂ ਕਿਰਿਆ ਦੁਹਰਾਉਣ ਲਈ ਕਹੇਗਾ। ਉਸੇ ਤਰ੍ਹਾਂ ਕਿਰਿਆ ਨੂੰ ਦੁਹਰਾਇਆ ਜਾਏਗਾ।
बच्चे नू धक्का दिता जाएगा, वो अगे वाले नू घेरेगा, इंज करके चलता रहेगा। बच्चे डिगदे जाणगे, धक्के वजन कारण वो डिगदे जाणगे। अध्यापक एक बच्चे नू उस गोल चक्कर चो बांह फड़ के बाहर काट लवेगा। फिर की करेंगे अध्यापक, एक बच्चे नू इस गोल चक्कर चो बांह फड़ के मान लो बाहर काट लेंगे। हुन बच्चे डिगने बंद हो जाएंगे। आपा एक बच्चा काट लिया, वो अगे धक्का नहीं ला सकेगा ते अगे वाले बच जाएंगे, है कि नहीं बच्चों? ते अध्यापक दसेगा कि इस बीमारी च सामाजिक अते शारीरिक दूरी होना बहुत जरूरी है, इस तो आपा बच सकते हैं जे आपा दूरी वरतांगे, नहीं तो ये लड़ी चलती रहेगी। जिवें एक ते एक एक करके बच्चे डिगदे जा रहे ने, जे आपा एक नू बाहर नहीं कढांगे तां सारे डिगणगे। तां समाजिक ते शारीरिक दूरी बनाए रखो। अध्यापक दसेगा इस लड़ी नू तोड़न लई सानू एक दूजे तो दूरी बना के रखनी, मुंह नू मास्क नाल ढक के रखना, खंघ छिक वेले मुंह नू रुमाल जां कपड़े नाल ढक के रखना, अपने आले दुआले दी सफाई रखना अते हत्थां नू चंगी तरह घट्टो घट 20 सैकेंड धोना जरूरी है। ते अध्यापक दसणगे भी इस महामारी तो बचण लई बहुत जरूरी है गए भी तुसी अपना मुंह ढक के रखो, दूरी बनाए रखो। जब तुहानू खंघ आए या तुसी छिकण वाले हो उस समय अपना मुंह ढक लो कपड़े नाल, ते मास्क जरूर पाओ, आले दुआले दी सफाई भी रखो जो बहुत जरूरी हैगी है, ते अपने हाथ धोंदे रहो घट्टो घट 20 सैकेंड तक धोने चाहीदे ने। आ देखो मास्क पाउणा, चंगी तरह वार वार हाथ धोना बहुत जरूरी हैगा, ते शारीरिक दूरी बना के रखना, एक दूजे तो दूर रहना। अगे हैगे ने बच्चों मौखिक प्रश्न। पहला है कि तुसी महामारी बारे जानते हो, किसे एक महामारी का नाम दसो। जो बीमारी इको ही समय ते संसार दे वक् वक् देशों के लोगों को नुकसान पहुंचाती है उसनू महामारी कहते हैं, जिवें प्लेग, कोरोना आदि। दूजा सवाल, कोरोना तो बचने लिए असी की कर सकते हाँ। आपा कुछ काम कर सकते हैं जिवें कि एक दूजे तो दूरी बना के रखना, मुंह नू मास्क नाल ढक के रखना, खंघन या छिकण वेले रुमाल दी वरतों करना, अपनी अते आले दुआले दी सफाई रखना, पंजवां हत्थां नू चंगी तरह घट्टो घट 20 सैकेंड तक धोना, ते छेवां सैनिटाइजर दी वरतों करना।
तीजा सवाल है कि बीमारियां तो बचन लई सफाई रखनी जरूरी है, सफाई साडे लई बहुत जरूरी है, सानू कई बीमारियां तो बचाउंदी है, मनुख नू निरोग रहन लई अपने शरीर ते आले दुआले दी सफाई रखना जरूरी है। ਤੇ ਇਹ ਸੀ ਬੱਚਿਓ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਤੁਸੀਂ ਕੁਝ ਨਾ ਕੁਝ ਨਵਾਂ ਜ਼ਰੂਰ ਸਿੱਖਿਆ ਹੋਵੇਗਾ। ਹੁਣ ਤੁਸੀਂ ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖਿਓ ਤੇ ਆਪਣੇ ਘਰਦਿਆਂ ਦਾ ਵੀ, ਸਾਫ਼ ਸਫਾਈ ਜ਼ਰੂਰ ਰੱਖਿਓ, ਹੱਥ ਜ਼ਰੂਰ ਧੋਇਓ। ਹੁਣ ਆਪਾਂ ਛੇਤੀ ਮਿਲਾਂਗੇ, ਤਦ ਤੱਕ ਸਤਿ ਸ਼੍ਰੀ ਅਕਾਲ।